Hello everyone, welcome back to my YouTube channel. After so long, I know मैं videos नहीं upload करती ज़्यादातर, but like मैं काफ़ी time पहले एक video upload की थी online classes थी. I was like कि मैं अपनी online class attend की थी, then वही तो record करके कि इदा classes लग दिया, आ चीज़ा करनी चाहिए दिया, इदा दिया assignments होंदी हैं, वो चीज़ा upload की थी ऐसी क्या. देन उस तो बाद मैनू नहीं सी पता वो इन्नी लाइक तुसी इन्ना देखोगे उन्हूं है ना, तो हुण उहदे काफ़ी सारे व्यूज हैगे आ, तो जिन्ने जने देखते आ फिर क्वेश्चन भी उन्ना ही करते है ना, कि वो कहिंदे हुंदे आ पहली चीज़ कि जिहड़ी तुसी असाइनमेंट स्क्रोल करके दिखा रहे हो कि हाँ जी तुसी टर्नइटिन ते अपलोड की, वो बहुत ज़्यादा स्केरी लग रही है ना. सो इदा का कुछ भी नहीं है. पहली गल तो आप जो दूजे का काम देखते हैं किया हो अपन उदा ही लगता भी पता नहीं की करता इन्हें है ना. सो अपन उदा ही डर लगन लग पैंदा जो आप खुद असाइनमेंट बनाई होंगी, आप लगता कि नहीं यार मैं जो भी लिखा ना ठीक है, मतलब मैनू पता है ये मैं की लिखा. सो वो चीज़ तो मतलब पहली गल तो डर मैनू भी लगता है, नो डाउट. हूँ जिवें नवा सेमेस्टर शुरू होया है ना, सो उन्होंने की करना स्टार्टिंग दे विच ही सब कुछ अपलोड कर देंगे, वो मतलब बस एक जो फाइनल एग्जाम है उसकी डेट नहीं अपलोड होंगी, बाकी सारे लाइक मैं थोनू मतलब मेरी डायरी थोड़ी दूर पई है ना, मैंने नोट्स बनाने की आदत है. सो मैं पहला ही लिख लैनी है कि आ डेट नू आ असाइनमेंट ड्यू है, आ डेट नू आ असाइनमेंट ड्यू है सब्जेक्ट वाइज है ना, फिर याद रहिंदा एटलीस्ट बंदे नू कि हाँ आ डेट नेड़े आ रही है असाइनमेंट कंप्लीट कर लो. तुहाडे कोल भी बेनीफिट है भी अगर तुसी कदे भी वेले हो है ना, असाइनमेंट ऑलरेडी अपलोड हुई हुई है, स्पेशली जिहड़ी इंडिविजुअल असाइनमेंट्स होंदियां ने वो तुसी पहला ही कंप्लीट करके रख सकते हो है ना. तो जिहड़ी ग्रुप असाइनमेंट्स ने वो तो तुहानू पता ही है भी जदों ग्रुप बनाउणगे है ना, टीचर्स दसणगे भी तुहाडे ग्रुप दे विच आह आह मैंबर्स हैगे आ, तुसीं उहनां नाल ही ठीक है कोलैबोरेट करके करना है. तुहानूं डिसाइड करना पैंदा भी आह पार्ट मैं करूँगा आह पार्ट तुसीं कर लिओ है ना. क्वेश्चन आपां सपोज जे अगले उहदे विच असाइनमेंट दे विच 10 क्वेश्चन पुछे हैं, दो मैं चूज़ कर लिए, दो किसी होर ने, अगर 5 मैंबर है ना, तो इदां करके कंप्लीट हो जांदियां फाइल्स. तो अज मैं तुहानूं दसांगी कि तुसीं काफ़ी सारे जने पुछ रहे सीगे कि तुसीं किहड़ा सॉफ्टवेयर यूज़ करदे हो है ना असाइनमेंट्स बनाउण लई. सो इदा तो कुछ भी नहीं है, सिर्फ MS वर्ड, ठीक है, MS ऑफिस जोड़ा है, मतलब वो ऑफिस के आप पूरा कुछ नहीं यूज़ करते, सिर्फ वर्ड तो एक्सल यूज़ करते हैं, ठीक है. एक्सल भी डिपेंड करता है कि मतलब मेरे को सबजैक्ट से पिछली बार मैनू फर्स्ट सेमेस्टर मेरे को एक्सल का ही पूरा सबजैक्ट से, सो मैं सारा एक्सल ही करना सी. पिछले सेमेस्टर दे विच भी मेरे को सबजैक्ट सीगा उहदे विच लाइक वो फॉर्मूलाज वगैरह जिहड़े करवांदे सीगे है ना, सो वो एक्सल दे विच करवा लैंदे हुंदे सी असाइनमेंट, असीं एक्सल दे विच कैलकुलेट करके सब कुछ सबमिट करनी सी, सो उदों एक्सल दी लोड पई सी, अदरवाइज एक्सल दी लोड इन्नी कुछ खास पैंदी नहीं हैगी. सो वर्ड दी ज़्यादा लोड पैंदी है, ते असाइनमेंट्स साइट किद्दां करनी है, जिवें मैं कहनी हां कि तुसीं कॉपी पेस्ट नहीं कर सकते है ना, भी गूगल तो लाइन चक्की सीधी सीधी लिखती नहीं, अगर तुम जो टर्नइटिन अपलोड करोगे तो शो करेगा भी इतों चक्की हुई है इन्हें, ठीक है, वो रेफरेंस आनी शुरू हो जाएगी नीचे भी आ लिंक तो कॉपी पेस्ट किया हो. सो अवॉइड करने लिए आप करते हैं तो किमें उस चीज़ को प्रजेंट करते हैं वो मैं तुम्हें अच्छ दसागी. सो आ जाओ मैं स्क्रीन रिकॉर्ड करांगी लैपटॉप की, तो बोल के तुम्हें दसागी भी इतने इदा करके साइट करना, इदा रेफरेंस पानी है, ठीक है. कई बच्चों ने रेफरेंस का पता नहीं लगता, सो वह रेफरेंस किदा आप पाने वर्ड के ही साइटेशन किदा पाने, अज मैं तुम्हें वो दसागी. लेट्स गेट स्टार्टेड आफ्टर सो लोंग एंड आई नो मैं बहुत सारा कुछ बोलिया ये सुन लियो फिर भी अल चलिए. अनफॉर्चुनेटली मेरा स्क्रीन रिकॉर्डर काम नहीं कर रहा, सो आई विल बी रिकॉर्डिंग द स्क्रीन विद माई फोन, ठीक है. तुहानू पता जो आप फोटोज पर क्लिक करते हैं है ना लैपटॉप स्क्रीन दिया तो उहदे ते लाइनस आती है, अगर तुहानू कुछ नहीं पता लगता तुसी कमेंट सैक्शन के पुछ लियो जरूर, ठीक है, बिकॉज वह काम नहीं कर रहा. और एक चीज़ होर लाइक इतने जो आप इंडिया से देखते हैं माइक्रोसॉफ्ट जो है अपने लिए फ्री आ, ठीक है, फ्री हुंदा नहीं आप क्रैक वर्जन यूज करते हैं, ठीक है. सो इत्थे इदा नहीं हुंदा, लाइक मैं इंडिया तो ही लैपटॉप लैके आई सी ते मेरे को सारा कुछ अपडेटेड सेगा, ठीक है, मेरे को हैगा सी माइक्रोसॉफ्ट वर्ड वगैरह चलता रहा, कुछ महीने चलिया, आई थिंक साल की वैलिडिटी हुंदी है ना. सो मतलब थोड़े महीने पहला लाइक जदों मैं इत्थे आके अपना कंट्री चेंज की है ना, टाइम वगैरह मैं सैट कर रही थी, तो इत्थे आके मैं उन्होंने कैनेडा लोकेशन चेंज की, तो उहदी जिहड़ी हैगी वैलिडिटी खत्म हो गई.
ਸੋ ਆਈ ਵਾਸ ਸਕੇਅਰਡ ਕਿ ਹੁਣ ਮੈਂ ਕਿੱਦਾਂ ਯੂਜ਼ ਕਰਾਂ, ਕਿਉਂਕਿ ਬਿਕੋਜ਼ ਉਹਦੀ ਸਾਲ ਦੀ ਤੁਹਾਨੂੰ ਪੇਮੈਂਟ ਕਰਨੀ ਪੈਂਦੀ ਆ ਆਈ ਗੈਸ $70 to $80 ਹਨਾ। ਸੋ ਮੈਨੂੰ ਬਾਅਦ ਚੋਂ ਪਤਾ ਲੱਗਿਆ ਕਿ ਜਿਹੜੇ ਸਾਨੂੰ MS ਆਫਿਸ ਅਤੇ ਐਕਸਲ ਦਾ ਉਹ ਸਾਰਾ ਵਰਡ ਦਾ ਹਨਾ ਸਬਸਕ੍ਰਿਪਸ਼ਨ ਦਿੱਤੀ ਹੁੰਦੀ ਆ ਉਹ ਕਾਲਜ ਵੱਲੋਂ ਹੀ ਹੁੰਦੀ ਹੈ। ਸੋ ਤੁਹਾਡੇ ਕਾਲਜਸ ਵੀ ਤੁਹਾਨੂੰ ਪ੍ਰੋਵਾਈਡ ਕਰਨਗੇ। ਸੋ ਇੱਥੇ ਆ ਕੇ ਡਰਨਾ ਨਹੀਂ ਹੈ ਕਿ ਮੈਂ ਕਿੱਦਾਂ ਯੂਜ਼ ਕਰਾਂ ਹਨਾ, ਮੇਰੇ ਕੋਲ ਤਾਂ ਸਬਸਕ੍ਰਿਪਸ਼ਨ ਨਹੀਂ ਹੈ, ਆਈ ਨੀਡ ਟੂ ਪੇ ਫੋਰ ਦੈਟ। ਸੋ ਆਪਣੇ ਕਾਲਜ ਵਾਲਿਆਂ ਨੂੰ ਪੁੱਛੋ ਕਿ ਮੈਂ ਕਿੱਦਾਂ ਸਬਸਕ੍ਰਿਪਸ਼ਨ ਲੈ ਸਕਦਾ, ਜਾਂ ਫਿਰ ਤੁਸੀਂ ਸਾਨੂੰ ਆਲਰੇਡੀ ਪ੍ਰੋਵਾਈਡ ਕੀਤੀ ਹੋਈ ਹੈ। ਸੋ ਹੁਣ ਮੇਰੇ ਕੋਲ ਜਿਹੜਾ ਸਟੂਡੈਂਟ ਨੰਬਰ ਆ ਆਪਣੇ ਜਿਹਨੇ ਵੀ ਮੈਂ ਪਾਸਵਰਡ ਜੋ ਵੀ ਅਸੀਂ ਕ੍ਰੀਏਟ ਕੀਤਾ ਹੋਇਆ ਅਸੀਂ ਫਿਲ ਇਨ ਕੀਤਾ ਹੋਇਆ, ਸੋ ਆਟੋਮੈਟਿਕਲੀ ਚੱਲਦਾ ਹੁਣ ਸਾਡੇ ਕੰਪਿਊਟਰ ਦੇ ਵਿੱਚ, ਲੈਪਟਾਪ ਦੇ ਵਿੱਚ, ਠੀਕ ਹੈ। MS ਆਫਿਸ, ਸੋ ਉਹ ਤੁਸੀਂ ਧਿਆਨ ਰੱਖਿਓ। ਲਾਈਕ ਮੈਂ ਪਹਿਲਾਂ ਡਰ ਗਈ ਸੀ ਵੀ ਮੈਨੂੰ ਪੇ ਕਰਨਾ ਪਊਗਾ, ਬਟ ਦੈਨ ਆਈ ਗੋਟ ਟੂ ਨੋ ਕਿ ਉਹ ਆਲਰੇਡੀ ਪੇਡ ਆ ਕਾਲਜ ਵੱਲੋਂ, ਜਿੰਨਾ ਚਿਰ ਆਪਾਂ ਸਟੂਡੈਂਟ ਰਹਿੰਦੇ ਹਾਂ ਉਨਾ ਟਾਈਮ ਉਹ ਚੱਲੂਗਾ, ਠੀਕ ਹੈ। ਸੋ ਹੁਣ ਮੈਂ ਤੁਹਾਨੂੰ ਰਿਕਾਰਡ ਕਰਕੇ ਦਿਖਾ ਰਹੀ ਹਾਂ ਇਹ ਮੈਨੂੰ, ਲਾਈਕ ਮੈਂ ਹੁਣ ਅਸਾਈਨਮੈਂਟਸ ਵੀ ਸਰਚ ਕੀਤੀਆਂ ਸੀਗੀਆਂ ਕਿਹੜੀ ਤੁਹਾਨੂੰ ਦਿਖਾਈ ਜਾਏ, ਬਟ ਇੱਦਾਂ ਦੀ ਮੈਨੂੰ ਕੁਛ ਖਾਸ ਲੱਭੀ ਨਹੀਂ। ਹੁਣ ਮੈਂ ਰੀਸੈਂਟਲੀ ਇੱਕ ਅਸਾਈਨਮੈਂਟ ਬਣਾਈ ਸੀਗੀ ਥੋੜ੍ਹੇ ਦਿਨ ਪਹਿਲਾਂ ਹੀ, ਅਤੇ ਉਹ ਹਲੇ ਮੈਂ ਸਬਮਿਟ ਨਹੀਂ ਕੀਤੀ। ਸੋ ਮੈਂ ਤੁਹਾਨੂੰ ਉਹ ਸਾਰੀ ਅਸਾਈਨਮੈਂਟ ਨਹੀਂ ਸ਼ੋਅ ਕਰ ਸਕਦੀ ਬਿਕੋਜ਼ ਹਲੇ ਮੈਂ ਟਰਨਿਟਿਨ 'ਤੇ ਅਪਲੋਡ ਕਰਨੀ ਹੈ ਹਨਾ। ਸੋ ਮੇਰੀ ਵੀ ਪ੍ਰਾਈਵੇਸੀ ਹੈ। ਸੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਉਹ ਅਸਾਈਨਮੈਂਟ ਕੀ ਸੀਗੀ। ਉਹ ਸੀਗੀ ਸਵੋਟ ਅਨਾਲਿਸਿਸ ਕਰਨਾ ਸੀਗਾ, ਇੱਥੇ ਇੱਕ ਰੈਸਟੋਰੈਂਟ ਹੈਗਾ ਵਾਈਟ ਸਪੋਟ, ਠੀਕ ਹੈ। ਉਹਦਾ ਸਵੋਟ ਅਨਾਲਿਸਿਸ ਕਰਨਾ ਸੀ ਕਿ ਅਗਰ ਉਹ ਕਿਸੇ ਹੋਰ ਮਾਰਕੀਟ ਦੇ ਵਿੱਚ ਮਤਲਬ ਐਕਸਪੈਂਸ਼ਨ ਕਰਨੀ ਹੋਏ, ਠੀਕ ਹੈ, ਗਲੋਬਲਾਈਜੇਸ਼ਨ ਇੱਦਾਂ ਦਾ ਕੁਛ ਸੀਗਾ। ਸੋ ਉਹਦਾ ਸਵੋਟ ਅਨਾਲਿਸਿਸ ਦੱਸੋ ਕਿ ਉਹਦੀਆਂ ਸਟਰੈਂਥਸ ਕੀ ਨੇ, ਵੀਕਨੈਸਿਸ ਕੀ ਨੇ, ਇੱਦਾਂ ਦਾ ਕੁਛ ਲੱਭਣਾ ਸੀ, ਠੀਕ ਹੈ। ਮੋਸਟਲੀ ਕੀ ਹੁੰਦਾ ਜਦੋਂ ਆਪਾਂ ਸਿਮਿਲਰ ਚੀਜ਼ਾਂ ਫਾਇੰਡ ਆਊਟ ਕਰਨ ਦੀ ਕੋਸ਼ਿਸ਼ ਕਰਦੇ ਆਪਾਂ ਨੂੰ ਐਗਜੈਕਟ ਆਨਸਰਸ ਨਹੀਂ ਮਿਲਦੇ, ਬਟ ਫੋਰਚੁਨੇਟਲੀ ਮੈਂ ਕੀਤਾ। ਲਾਈਕ ਮੈਂ ਭਰਿਆ ਸਪੋਟ ਅਨਾਲਿਸਿਸ ਆਫ ਵਾਈਟ ਸਪੋਟ ਰੈਸਟੋਰੈਂਟ, ਆਈ ਗੋਟ ਟੂ, ਮਤਲਬ ਮੈਨੂੰ ਦੋ ਮਿਲ ਗਈਆਂ ਸੀ ਸਲਾਈਡਸ ਹੈ ਨਾ ਉਹਨਾਂ ਦੇ ਵਿੱਚ, ਮੈਂ ਉਹਨਾਂ ਨੂੰ ਪੜ੍ਹਿਆ, ਬਟ ਮੈਂ ਉਹਨੂੰ ਆਪਣੀ ਅਸਾਈਨਮੈਂਟ ਦੇ ਵਿੱਚ ਕਿੱਦਾਂ ਲਿਖਿਆ ਆਈ ਵਿਲ ਸ਼ੋ ਯੂ ਦੈਟ, ਕਿ ਆਪਾਂ ਕਿੱਦਾਂ ਲਿਖ ਸਕਦੇ ਹਾਂ ਅਤੇ ਕਿੱਦਾਂ ਮੈਂ ਉਹਨੂੰ ਸਾਈਟ ਕੀਤਾ ਅਤੇ ਰੈਫਰੈਂਸ ਕਿੱਦਾਂ ਪਾਈ ਹੈ ਉਹਦੀ। ਲੈਟਸ ਗੈਟ ਸਟਾਰਟਡ। ਸੋ ਇਹ ਚੀਜ਼ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਮੈਂ ਉੱਪਰ ਸਰਚ ਕੀਤਾ ਵਾਈਟ ਸਪੋਟ ਰੈਸਟੋਰੈਂਟ ਸਵੋਟ ਅਨਾਲਿਸਿਸ, ਠੀਕ ਹੈ। ਮੇਰੇ ਕੋਲ ਦੋ ਆਪਸ਼ਨਸ ਆ ਗਈਆਂ, ਮੈਂ ਇਹਨੂੰ ਓਪਨ ਕੀਤਾ, ਆਈ ਹੋਪ ਤੁਹਾਨੂੰ ਸਹੀ ਦਿਖ ਰਿਹਾ ਹੋਏਗਾ, ਠੀਕ ਹੈ। ਅਤੇ ਮੈਨੂੰ ਇਹਦੇ ਵਿੱਚ ਇਹਦੀਆਂ ਸਟਰੈਂਥਸ ਮਿਲ ਗਈਆਂ, ਠੀਕ ਹੈ। ਆ ਸਾਰਾ ਕੁਛ ਦਿੱਤਾ ਹੋਇਆ ਸੀਗਾ ਕਿ ਕੈਨੇਡੀਅਨ ਲੌਂਗੈਸਟ ਰਨਿੰਗ ਰੈਸਟੋਰੈਂਟ, ਯੇ ਵੋ, ਉਹਨਾਂ ਦੇ ਸ਼ੈਫ ਬਹੁਤ ਵਧੀਆ ਹੈ, ਠੀਕ ਹੈ, ਫੈਮਿਲੀ ਰੈਸਟੋਰੈਂਟ ਹੈਗਾ, ਯੇ ਵੋ, ਸਾਰਾ ਕੁਛ, ਠੀਕ ਹੈ। ਦੈਨ ਨੈਕਸਟ ਮੈਂ ਅਗਰ ਕਰਾਂ ਇਹਦੀਆਂ ਵੀਕਨੈਸਿਸ ਵੀ ਮਿਲ ਗਈਆਂ, ਠੀਕ ਹੈ, ਕਿ ਵਲਨਰੇਬਲ ਹੈਗਾ, ਡੈਕੋਰ ਨਹੀਂ ਵਧੀਆ, ਠੀਕ ਹੈ, ਇੱਦਾਂ ਦਾ ਕੁਛ ਸਭ ਮੈਨੂੰ ਮਿਲ ਗਿਆ। ਦੈਨ ਓਪਰਚੁਨਿਟੀਜ਼ ਵੀ ਮਿਲੀਆਂ, ਠੀਕ ਹੈ, ਆਲਰੇਡੀ ਹੈਵ ਅ ਟ੍ਰਿਪਲ ਓ, ਸੋ ਉਹਨਾਂ ਦੀ ਆਲਰੇਡੀ ਇੱਕ ਕਸਟਮਰ ਬੇਸ ਬਣਿਆ ਹੋਇਆ। ਦੈਨ ਇਹਦੇ ਥਰੈਟਸ ਵੀ ਮਿਲ ਗਏ, ਠੀਕ ਹੈ, ਕਿ ਅਦਰ ਕੰਪੀਟੀਟਰਸ ਹੈਗੇ ਆ ਮਾਰਕੀਟ ਦੇ ਵਿੱਚ, ਬਟ ਇਹ ਕੀ ਸੀਗਾ ਵਿਦ ਇਨ ਕੈਨੇਡਾ ਹੀ ਸਵੋਟ ਅਨਾਲਿਸਿਸ ਕੀਤਾ ਹੋਇਆ ਸੀਗਾ, ਠੀਕ ਹੈ। ਹੁਣ ਜਦੋਂ ਮੈਂ ਆਪਣੀ ਅਸਾਈਨਮੈਂਟ ਦੇ ਵਿੱਚ ਲਿਖਣਾ, ਸਪੋਜ਼ ਮੈਂ ਇਹੀ ਚੀਜ਼ ਲਿਖਣੀ, ਅਗਰ ਮੈਂ ਥਰੈਟ ਲਿਖ ਰਹੀ ਹਾਂ, ਕੈਕਟਸ ਕਲੱਬ ਇਜ਼ ਅ ਚੇਨ ਰੈਸਟੋਰੈਂਟ ਆਲਮੋਸਟ ਫੇਮਸ ਇਨ ਬ੍ਰਿਟਿਸ਼ ਕੋਲੰਬੀਆ, ਠੀਕ ਹੈ, ਅਗਰ ਮੈਂ ਸਪੋਜ਼ ਆਪਣਾ ਥਰੈਟ ਲਿਖਦੀ ਹਾਂ, ਇਹ ਮੇਰੀ ਅਸਾਈਨਮੈਂਟ ਹੈਗੀ, ਠੀਕ ਹੈ। ਸਪੋਜ਼ ਮੈਂ ਉਹ ਲਾਈਨ ਖੁਦ ਆਪਣੇ ਉਹਦੇ ਵਿੱਚ ਲਿਖਣੀ ਹੈ, ਠੀਕ ਹੈ, ਉੱਪਰ ਮੈਂ ਲਿਖਾਂਗੀ, ਵੱਡਾ ਕਰ ਦਵਾਂ ਥੋੜ੍ਹਾ ਜਿਹਾ, ਇਹ ਸਿਰਫ ਮੈਂ ਤਾਂ ਵੱਡਾ ਕੀਤਾ ਹੈ ਤਾਂ ਕਿ ਤੁਹਾਨੂੰ ਦਿਖੇ, ਠੀਕ ਹੈ। ਸਪੋਜ਼ ਮੈਂ ਥਰੈਟ ਲਿਖਣਾ, ਥਰੈਟਸ ਕੀ ਹੈਗੇ ਹੁਣ ਇਹਦੇ ਥਰੈਟਸ, ਦੇਅਰ ਆਰ ਲੋਟਸ ਆਫ ਕੰਪੀਟੀਟਰਸ ਇਨ ਦਾ ਮਾਰਕੀਟ। ਹੁਣ ਮੈਂ ਜੋ ਕੈਕਟਸ ਕਲੱਬ ਦਾ ਪੜ੍ਹਿਆ ਕਿ ਹਾਂਜੀ ਉਹ ਕੈਕਟਸ ਕਲੱਬ ਇੱਕ ਕੰਪੀਟੀਟਰ ਹੈਗਾ, ਠੀਕ ਹੈ, ਜਿਹਦੀ ਕਿ ਡੈਕੋਰ ਬਹੁਤ ਵਧੀਆ, ਲੋਕ ਜਾਣਾ ਬਹੁਤ ਪਸੰਦ ਕਰਦੇ ਆ, ਦੇਰ ਆਰ ਲੋਟ ਆਫ ਕੰਪੀਟੀਟਰ ਇਨ ਦਾ ਮਾਰਕੀਟ, ਸੀ ਏ ਕੈਕਟਸ ਕਲੱਬ ਇਸ ਵਨ ਆਫ ਦੈਮ, ਗਲਤ ਹੈ, ਰਾਈਟ, ਦੇਰ ਆਰ ਲੋਟ ਆਫ ਕੰਪੀਟੀਟਰਸ ਇਨ ਦਾ ਮਾਰਕੀਟ, ਕੈਕਟਸ ਕਲੱਬ ਇਜ਼ ਆਲ
वन ऑफ देम ये चीज मैं आपे मोल्ड करके लिखती, ये जस्ट एक एग्जाम्पल आ, ठीक है। अगर तुसी चाहते हो कि मैं थोड़े नाल पूरी फाइल भी शेयर करा, सो ड्यू डेट तो बाद मैं थोड़े नाल फाइल भी शेयर कर सकती इफ यू वॉन्ट, ठीक है। अगर तुहानू वो फाइल चाहिए होएगी कि हाँ जी तुसी एग्जैक्ट फाइल की सबमिट की सी, तो मैं वो भी ड्यू डेट तो बाद मतलब शेयर करने लिए रेडी हाँ थोड़े नाल। मैं कमेंट सैक्शन दस दौ कि चाहिए है कि नहीं चाहिए, ठीक है। सो ये चीज़ मैं लिखी। हुण तुसी कहोगे कि साइटेशन की होंगी है इहदी, हुण इत्थे मैं पाउणी है साइटेशन कि ए मैं लाइन ए इनफॉर्मेशन मैनू कित्थों मिली सी, ठीक है। तुसी की करोगे रेफरेंसेस दे विच जाओगे, रेफरेंसेस दे विच आ गए, देन तुहानू दिखूगा इनसर्ट साइटेशन, ठीक है। इनसर्ट साइटेशन ते तुसी क्लिक करना है, उत्थे आएगा एड न्यू सोर्स, एड न्यू सोर्स करता तुहाडे कोल आ चीज आ जाएगी, होपफुली तुसी देख पा रहे हो, राइट। सब तो पहली चीज तुसी की करनी है, जदों भी तुसी इत्थे लाइक मैं तुहानू इह चीज दसना भुल गई कि जदों भी तुसी कोई मतलब इंटरनेट ते कुछ भी सर्च कर दे, सब तो पहले तुसी ए देखना भी उहदे विच ऑथर हैगा ते डेट ऑफ पब्लिशिंग दिती हुई है। आ देखो तुसी इत्थे देख सकते हो पब्लिश्ड विद, ठीक है, बंदे दा नाम लिखिया होया है, दैन वह कदों पब्लिश होया सी, उहदी पब्लिश डेट होना जरूरी है। इत्थे विकीपीडिया एंड ऑल दैट स्टफ आपां नहीं मतलब वह चीज़ नू रेफरेंस नहीं पा सकते, ठीक है। सो तुहाडे कोल डेट होनी चाहीदी है ते नाम होना चाहिए, दैन ही तुसी वह अपनी फाइल दे विच ऐड कर सकते हो। सब तो पहली चीज़ जो तुसी सर्च करनी है तुसी नाम देखना है। नो डाउट तुसी इनफॉर्मेशन पढ़ सकते हो पर तुसी लिख नहीं सकते अंटिल अनलेस तुहाडे कोल आ इनफॉर्मेशन नहीं हैगी। सो मैं ये ताही लिखिया सी बिकॉज़ इहदा ऑथर हैगा ते डेट ऑफ पब्लिशिंग भी दित्ती हुई है। सो हुण मैं की करना, सब तो पहला इहदा लिंक कॉपी कर लिया, ठीक है। हुण जिथे तुसी पेजेस देख रहे हो इत्थे तुसी आ पेस्ट कर देना, ठीक है। पेजेस दे विच आपां लिंक पेस्ट करना है, देन तुहानू ईयर मैं दिखाया सी 2013 दे विच होया सीगा, ठीक है। मंथ ते डेट भी पुछी हुई है, हुण आपां मंथ ते डेट चेक कर लैने आ। मंथ ते डेट किहड़ी हैगी है 27 नवंबर, नवंबर 27, ठीक है। टाइटल दे विच तुसी लिखोगे आ चीज वाइट स्पॉट स्वॉट एनालिसिस, ए की है टाइटल है, ठीक है। हेडिंग जो सीगी कॉपी पेस्ट, देन ऊपर आ गया ऑथर, ऑथर कौन सीगा, आहा हुण आपां इत्थे ऑथर फिल कर देवांगे, ठीक है। सो हुण तुसी सारी इनफॉर्मेशन देख लो मैं कित्थे की भरिया। पेजेस दे विच आपां लिंक पेस्ट कीता, ईयर मंथ डे, ठीक है, टाइटल भरिया ते ऑथर दा नाम भरिया, ठीक है। ये आपां कित्थों भरिया सीगा, इनसर्ट साइटेशन तो, रेफरेंसेस दे विच जाके इनसर्ट साइटेशन दिस वन, ठीक है। स्टाइल हैगे एपीए, हुण आपां इहनू ओके कर देवांगे। ओके कीता, इत्थे साइटेशन आ गई अपने आप, तुसी देख रहे हो बंदे दे नाम तो एंड ईयर, ठीक है। इत्थे डेट ऑफ पब्लिशिंग बहुत ज्यादा मैटर करती है, राइट, ते ऑथर भी होना ही चाहिए। इनू कहंदे आ साइटेशन, ठीक है। तुसी कोई भी होर कितों भी कुछ भी पढ़ के लिखोगे कि किस मार्केट दे विच जाना सी, जो भी तुसी ऐड करना, हर एक लाइन दे बाद उहदी साइटेशन होनी जरूरी है,
ਠੀਕ ਹੈ ਅਗਰ ਮੈਂ ਇੱਕ ਲਾਈਨ ਹੋਰ ਐਡ ਕਰਦੀ ਹਾਂ ਮੈਂ ਉਹ ਕਿਤੇ ਹੋਰ ਲਿੰਕ ਤੋਂ ਪੜ੍ਹੀ ਸੀ ਤਾਂ ਉਹਦੀ ਸਾਈਟੇਸ਼ਨ ਮੈਨੂੰ ਲਿਖਣੀ ਪਊਗੀ ਇਦਾਂ ਨਹੀਂ ਹੈਗਾ ਕਿ ਤੁਸੀਂ ਪੂਰਾ ਦਾ ਪੂਰਾ ਪੈਰਾਗ੍ਰਾਫ ਲਿਖਤਾ ਇੱਥੋਂ ਤੱਕ ਦੈਨ ਐਂਡ ਦੇ ਵਿੱਚ ਪਾ ਰਹੇ ਹੋ ਸਾਈਟੇਸ਼ਨ ਨੋ ਬਿਕੋਜ਼ ਤੁਸੀਂ ਇੰਨੀ ਇਨਫੋਰਮੇਸ਼ਨ ਇੱਕ ਪੈਰਾਗ੍ਰਾਫ ਜਾਂ ਇੱਕ ਲਿੰਕ ਤੋਂ ਵੀ ਨਹੀਂ ਚੱਕ ਸਕਦੇ ਠੀਕ ਹੈ ਯੂ ਨੀਡ ਟੂ ਐਕਸਪਲੋਰ ਇਹਨੂੰ ਹੀ ਕਹਿੰਦੇ ਆ ਵੀ ਤੁਹਾਨੂੰ ਰਿਸਰਚ ਕਰਨੀ ਪੈਂਦੀ ਹੈ ਤੁਸੀਂ ਲਾਈਕ ਕਾਪੀ ਪੇਸਟ ਨਹੀਂ ਕਰ ਸਕਦੇ ਹਨਾ ਹੁਣ ਇਹ ਹੋ ਗਈ ਸਾਈਟੇਸ਼ਨ ਹੁਣ ਆਪਾਂ ਐਂਡ ਦੇ ਵਿੱਚ ਆਪਾਂ ਇੰਡੀਆ ਦੇ ਵਿੱਚ ਕਹਿ ਦਿੰਦੇ ਹਾਂ ਬਿਬਲੀਓਗ੍ਰਾਫੀ ਠੀਕ ਹੈ ਜਿਹੜੇ ਕਾਲਜਸ ਦੇ ਵਿੱਚ ਅਸਾਈਨਮੈਂਟ ਬਣਾਉਂਦੇ ਉਹਨਾਂ ਨੂੰ ਪਤਾ ਹੋਗਾ ਵੀ ਬਿਬਲੀਓਗ੍ਰਾਫੀ ਲਿਖਣ ਨੂੰ ਕਹਿੰਦੇ ਆ ਸੋ ਇੱਥੇ ਆਪਾਂ ਨਾਲ ਹੀ ਤੁਹਾਨੂੰ ਇਨਸਰਟ ਸਾਈਟੇਸ਼ਨ ਦੇ ਦਿਖੂਗਾ ਬਿਬਲੀਓਗ੍ਰਾਫੀ ਰਾਈਟ ਬਿਬਲੀਓਗ੍ਰਾਫੀ ਪ੍ਰੈਸ ਕਰੋਗੇ ਨੀਚੇ ਆ ਗਈਆਂ ਰੈਫਰੈਂਸਿਸ ਆਟੋਮੈਟਿਕ ਕ੍ਰੀਏਟ ਹੋ ਚੁੱਕੇ ਜਦੋਂ ਤੁਸੀਂ ਸਾਈਟੇਸ਼ਨ ਪਾਤੀ ਰੈਫਰੈਂਸਿਸ ਆਪਣੇ ਆਪ ਆ ਜਾਣਗੀਆਂ ਠੀਕ ਹੈ ਰੈਫਰੈਂਸ ਤੇ ਕਲਿੱਕ ਕੀਤਾ ਰੈਫਰੈਂਸ ਆ ਗਈ ਠੀਕ ਹੈ ਇਹ ਰੈਫਰੈਂਸ ਉਹ ਹੈ ਜਿਹੜੀ ਤੁਸੀਂ ਸਾਰੀ ਅਸਾਈਨਮੈਂਟ ਲਿਖਣ ਤੋਂ ਬਾਅਦ ਐਂਡ ਦੇ ਵਿੱਚ ਪਾਉਣੀਆਂ ਹੁੰਦੀਆਂ ਠੀਕ ਹੈ ਅਗਰ ਮੈਂ ਕੋਈ ਹੋਰ ਮਤਲਬ ਹੋਰ ਲਾਈਨ ਲਿਖੀ ਉਹਦੀ ਵੀ ਮੈਂ ਸਾਈਟੇਸ਼ਨ ਅਪਲੋਡ ਕਰਤੀ ਹੈ ਠੀਕ ਹੈ ਸਾਈਟੇਸ਼ਨਾਂ ਪਾਈ ਚੱਲੋ ਰੈਫਰੈਂਸ ਐਂਡ ਦੇ ਵਿੱਚ ਤੁਸੀਂ ਜਦੋਂ ਵੀ ਆ ਬਿਬਲੀਓਗ੍ਰਾਫੀ ਤੇ ਜਾ ਕੇ ਰੈਫਰੈਂਸਿਸ ਪਾਓਗੇ ਸਾਰੀਆਂ ਇਕੱਠੀਆਂ ਹੀ ਆ ਜਾਣਗੀਆਂ ਨੀਚੇ ਠੀਕ ਹੈ ਅਸਾਈਨਮੈਂਟ ਦੇ ਐਂਡ ਤੇ ਅਗਰ ਤੁਸੀਂ ਨਾਲ ਨਾਲ ਅਪਡੇਟ ਕਰਨੀ ਹੈ ਤੁਸੀਂ ਉਹ ਵੀ ਕਰ ਸਕਦੇ ਹੋ ਕਿੱਦਾਂ ਕਰ ਸਕਦੇ ਹੋ ਹੁਣ ਸਪੋਜ਼ ਮੈਂ ਇੱਥੇ ਕੋਈ ਹੋਰ ਵੀ ਸਾਈਟੇਸ਼ਨ ਪਾਈ ਹੁੰਦੀ ਤਾਂ ਮੈਂ ਰੈਫਰੈਂਸ ਤੇ ਇੱਥੇ ਕਲਿੱਕ ਕਰਾਂਗੀ ਉੱਪਰ ਇਹਦੇ ਲਿਖਿਆ ਆ ਗਿਆ ਅਪਡੇਟ ਸਾਈਟੇਸ਼ਨ ਐਂਡ ਬਿਬਲੀਓਗ੍ਰਾਫੀ ਜਦੋਂ ਮੈਂ ਇੱਥੇ ਕਲਿੱਕ ਕਰਨਾ ਰੈਫਰੈਂਸਿਸ ਆਪਣੇ ਆਪ ਐਡ ਹੁੰਦੀਆਂ ਰਹਿਣਗੀਆਂ ਜਿੰਨੀਆਂ ਵੀ ਤੁਸੀਂ ਸਾਈਟੇਸ਼ਨ ਪਾਈਆਂ ਹੋਣਗੀਆਂ ਆਪਣੇ ਪੇਪਰ ਦੇ ਵਿੱਚ ਆਪਣੀ ਅਸਾਈਨਮੈਂਟ ਦੇ ਵਿੱਚ ਠੀਕ ਹੈ ਸੋ ਅਗਰ ਤੁਹਾਨੂੰ ਕੋਈ ਕਨਫਿਊਜ਼ਨ ਹੈਗੀ ਹੈ ਕਿ ਸਾਈਟੇਸ਼ਨ ਤੇ ਆਪਾਂ ਰੈਫਰੈਂਸਿਸ ਕਿੱਦਾਂ ਪਾਉਣੀਆਂ ਸੋ ਉਹ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਅਗਰ ਤੁਹਾਨੂੰ ਅਸਾਈਨਮੈਂਟ ਚਾਹੀਦੀ ਹੈ ਤੁਸੀਂ ਉਹ ਵੀ ਮੈਨੂੰ ਪੁੱਛ ਸਕਦੇ ਹੋ ਸੋ ਇਹ ਸੀਗਾ ਅੱਜ ਦਾ ਟੌਪਿਕ ਸਾਈਟੇਸ਼ਨ ਕਿੱਦਾਂ ਪਾਉਣੀ ਹੈ ਤੇ ਰੈਫਰੈਂਸਿਸ ਕਿੱਦਾਂ ਪਾਉਣੀ ਹੈ ਆਈ ਹੋਪ ਕਿ ਤੁਹਾਨੂੰ ਲਾਈਕ ਪਤਾ ਲੱਗ ਗਿਆ ਹੋਏਗਾ ਬਿਕੋਜ਼ ਆਈ ਨੋ ਥੋੜਾ ਕੈਮਰਾ ਇੱਧਰ ਉੱਧਰ ਹਿੱਲ ਰਿਹਾ ਸੀਗਾ ਹਨਾ ਤੇ ਕਈ ਵਾਰੀ ਉਹ ਬਲਰ ਵੀ ਹੋ ਜਾਂਦਾ ਆਪਾਂ ਨੇੜੇ ਹੋ ਜਦੋਂ ਕੈਪਚਰ ਕਰਦੇ ਹਾਂ ਕੋਈ ਚੀਜ਼ ਸੋ ਬਿਕੋਜ਼ ਕੈਮਰਾ ਰਿਕਾਰਡਿੰਗ ਤੁਹਾਨੂੰ ਪਤਾ ਮੈਂ ਦੱਸਿਆ ਸਕਰੀਨ ਰਿਕਾਰਡਿੰਗ ਚੱਲ ਨਹੀਂ ਰਹੀ ਸੀ ਬਿਕੋਜ਼ ਇਹ ਜਿਹੜਾ ਸੋਫਟਵੇਅਰ ਮੈਂ ਇੰਡੀਆ ਤੋਂ ਪਵਾਇਆ ਸੀ ਆਈ ਡੋਂਟ ਨੋ ਤਾਂ ਨਹੀਂ ਚੱਲ ਰਿਹਾ ਕੀ ਪ੍ਰੋਬਲਮ ਹੈ ਬਿਕੋਜ਼ ਮੈਂ ਪਹਿਲੀ ਵਾਰੀ ਯੂਜ਼ ਕਰਨ ਲੱਗੀ ਸੀ ਸੋ ਆਈ ਹੋਪ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਅਗਰ ਕੋਈ ਹੋਰ ਕੁਐਸਚਨਸ ਹੈਗੇ ਆ ਰਿਗਾਰਡਿੰਗ ਸਟੱਡੀਜ਼ ਠੀਕ ਹੈ ਉਹ ਤੁਸੀਂ ਪੁੱਛ ਸਕਦੇ ਹੋ ਲਾਈਕ ਇਹੀ ਮੈਥਡ ਹੈ ਅਗਰ ਤੁਹਾਨੂੰ ਕੋਈ ਹੋਰ ਮੈਥਡ ਦੱਸਦਾ ਕਿ ਆਨਲਾਈਨ ਆਪਾਂ ਪਾ ਕੇ ਮੈਨੂੰ ਵੀ ਕਿਸੇ ਨੇ ਦੱਸਿਆ ਸੀ ਹਨਾ ਤਾਂ ਮੈਂ ਕਦੇ ਯੂਜ਼ ਤਾਂ ਕੀਤਾ ਨਹੀਂ ਬਟ ਮੇ ਬੀ ਉਹ ਚੀਜ਼ ਕੰਮ ਕਰਦੀ ਹੋਵੇ ਕਿ ਆਨਲਾਈਨ ਆਪਾਂ ਲਿੰਕ ਪੇਸਟ ਕਰਕੇ ਉਹ ਰੈਫਰੈਂਸਿਸ ਤੁਹਾਡੇ ਲਈ ਕ੍ਰੀਏਟ ਕਰ ਦਿੰਦੇ ਹੋਣ ਬਟ ਲਾਈਕ ਦੋ ਸਮੈਸਟਰ ਹੋ ਗਏ ਆ ਅਤੇ ਮੇਰਾ ਜਿੰਨਾ ਕੁ ਐਕਸਪੀਰੀਅੰਸ ਰਿਹਾ ਉਹ ਇਹੀ ਹੈ ਕਿ ਆਪਾਂ ਸਾਈਟੇਸ਼ਨਸ ਅਤੇ ਰੈਫਰੈਂਸਿਸ ਇੱਦਾਂ ਹੀ ਪਾਉਂਦੇ ਹਾਂ ਅਤੇ ਜੈਨੂਇਨ ਹੋਣੀਆਂ ਚਾਹੀਦੀਆਂ ਠੀਕ ਹੈ ਵਿਕੀਪੀਡੀਆ ਨਹੀਂ ਯੂਜ਼ ਕਰ ਸਕਦੇ UKSS ਇੱਦਾਂ ਦੇ ਆਉਂਦੇ ਉਹ ਨਹੀਂ ਯੂਜ਼ ਕਰ ਸਕਦੇ ਵਿਕੀਪੀਡੀਆ ਤਾਂ ਲਾਈਕ ਬਿਲਕੁਲ ਹੀ ਨਹੀਂ ਯੂਜ਼ ਕਰ ਸਕਦੇ ਉਹ ਤੁਸੀਂ ਯੂਜ਼ ਕਰ ਸਕਦੇ ਹੋ ਕਿ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਪਤਾ ਕਿਸੇ ਚੀਜ਼ ਦਾ ਮੀਨਿੰਗ ਨਹੀਂ ਪਤਾ ਤੁਸੀਂ ਪੜ੍ਹ ਲਓ ਬਟ ਇਹਦੇ 'ਚ ਨਹੀਂ ਪਾ ਸਕਦੇ ਠੀਕ ਹੈ ਬਿਕੋਜ਼ ਇਹ ਨਹੀਂ ਹੈਗਾ ਕਿ ਆਪਾਂ ਕੋਈ ਰੈਫਰੈਂਸ ਪਾਈ ਹੈ ਅਤੇ ਟੀਚਰ ਉਹਨੂੰ ਚੈੱਕ ਨਹੀਂ ਕਰੂਗਾ ਇੱਥੇ ਲਾਈਕ ਜਿੰਨੀਆਂ ਵੀ ਤੁਸੀਂ ਆਪਣਾ ਪੂਰਾ ਮੈਂ ਲਾਈਕ ਮੈਂ ਜਿਹੜੀ ਤੁਹਾਨੂੰ ਅਸਾਈਨਮੈਂਟ ਆ ਦੱਸ ਰਹੀ ਹਾਂ ਇਹ ਸਿਰਫ 2 ਪੇਜ ਦੀ ਅਸਾਈਨਮੈਂਟ ਸੀਗੀ ਇੰਡੀਵਿਜੁਅਲ ਅਸਾਈਨਮੈਂਟ 5% ਦੀ ਰਾਈਟ ਅਤੇ ਇਹ ਸਿਰਫ 2 ਪੇਜ ਦੀ ਅਸਾਈਨਮੈਂਟ ਹੈ ਐਂਡ ਇਹਦੇ ਵਿੱਚ ਮੈਂ 2 ਪੇਜਾਂ ਦੀ ਹੈ ਰੈਫਰੈਂਸਿਸ ਹੈ ਇਕੱਲੀਆਂ ਠੀਕ ਹੈ ਹੁਣ ਤੁਸੀਂ ਸੋਚ ਲਓ ਕਿ ਉਹ ਕਿੱਥੋਂ ਕਿੱਥੋਂ ਡਾਟਾ ਮੈਂ ਚੱਕ ਕੇ ਲਿਖਿਆ ਹੋਏਗਾ ਹਨਾ ਅਤੇ ਉਹ ਇੱਕ ਇੱਕ ਇਕੱਲੀ ਇਕੱਲੀ ਰੈਫਰੈਂਸ ਚੈੱਕ ਕਰਦੇ ਆ ਅਤੇ ਸਾਡੇ ਇੱਕ ਪ੍ਰੋਫੈਸਰ ਸੀ ਪਿਛਲੀ ਵਾਰੀ ਉਹ ਲਾਈਕ ਜਦੋਂ ਮਤਲਬ ਸਾਨੂੰ ਫੀਡਬੈਕ ਦਿੰਦੇ ਆ ਹਨਾ ਅਤੇ ਉਹਨਾਂ ਨੇ ਸਕਰੀਨ ਦੇ ਵਿੱਚ ਉਹਨਾਂ ਕੋਲ ਪੈੱਨ ਹੁੰਦਾ ਉਹਦੇ ਨਾਲ ਹੀ ਟਿੱਕ ਕਰਕੇ ਉਹਨਾਂ ਨੇ ਭੇਜੇ ਹੋਏ ਅਤੇ ਉਹ ਰੈਫਰੈਂਸਿਸ 'ਤੇ ਵੀ ਕਾਟਾ ਮਾਰਦੇ ਆ ਵੀ ਇਹ ਰੈਫਰੈਂਸ ਗਲਤ ਆ ਇਹ ਡਾਟਾ ਤੁਸੀਂ ਗਲਤ ਚੱਕਿਆ ਇਹ ਸਾਈਟ ਨਹੀਂ ਵਧੀਆ ਇਹਦਾ ਔਥਰ ਨਹੀਂ ਹੈਗਾ ਸੀ ਤੁਸੀਂ ਮਤਲਬ ਚੱਕ ਲਿਆ ਹਨਾ ਸੋ ਰੈਫਰੈਂਸਿਸ ਦੇ ਵੀ ਨੰਬਰ ਕੱਟਦੇ ਆ ਵੀ ਗਲਤ ਥਾਂ ਡਾਟਾ ਚੱਕ ਲਿਆ ਤੁਸੀਂ ਸੋ ਇਹ ਚੀਜ਼ਾਂ ਦਾ ਧਿਆਨ ਰੱਖਣਾ ਅਤੇ ਆਈ ਹੋਪ ਕਿ ਮੈਂ ਉਹ ਅਸਾਈਨਮੈਂਟ ਤੁਹਾਡੇ ਨਾਲ ਸ਼ੇਅਰ ਕਰਾਂ ਬਿਕੋਜ਼ ਮੈਨੂੰ ਵੀ ਲੱਗਦਾ ਉਹ ਮੈਂ ਕਾਫੀ ਜਗ੍ਹਾ ਤੋਂ ਸਾਈਟੇਸ਼ਨਸ ਉਹਦੇ ਇੱਕ ਇੱਕ ਦੋ ਦੋ ਅੱਖਰਾਂ ਬਾਅਦ ਸਾਈਟੇਸ਼ਨਸ ਆ ਉਹਦੇ ਹਨਾ ਵੀ ਆਹ ਅੱਖਰ ਇੱਥੋਂ ਚੱਕਿਆ ਆਹ ਅੱਖਰ ਇੱਥੋਂ ਚੱਕਿਆ ਸੋ ਹੋਪਫੁਲੀ ਕਿ ਮੈਂ ਉਹ ਤੁਹਾਡੇ ਨਾਲ ਲਾਈਕ 1 ਵੀਕ ਦੇ ਬਾਅਦ ਆਈ ਗੈਸ ਡਿਊ ਆ ਉਹ ਸੋ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਸੋ ਉਦੋਂ ਤੱਕ ਇੰਜੋਏ ਕਰੋ ਸਾਰੇ ਬਾਏ ਬਾਏ ਸਟੇ ਸੇਫ